जुनैद रजा साहब तो उन्होंने टीम तो मानती है कि टैलेंट ही है नहीं पंजाब च, नौजवान असी भर्ती कितों करिए असी टैलेंट लैके आओ। काशिफ साहब मैनू नहीं समझ आ रहा कि जुनैद रजा साहब को क्राइटेरिया है या उन्होंने कितने टैस्ट रखा सगा जो उन्होंने पंजाबी नौजवानों की रिक्रूटमेंट करने तो पहले इस तरह के बयान दागने शुरू करते। ये की मामला मानते हो तुम कि आले दुआले प्रैस कॉन्फ्रेंसा हो रही ने तो साडे सियासी लोग ने जिहड़े साडे सियासी लीडर ने उन्होंने मूँह ते चेपियां लाइया हुण एस जी पी सी के तर्ज के उत्ते वक्फ बोर्ड की भी जी हरेक जिले के एक मैंबर चुनिया जाए डेमोक्रेटिक तरीके से। मैं कहना कि यह चेयरमैन साहब तो जो दूसरे इन्होंने साथी ने जिन्होंने यह क्लॉज पाया इस जरा मता जी इन्होंने अमेंडमेंट की है मैनू तो इन्होंने नीत फर्क नज़र आ रहा है। तो फिर किस तरीके हैंडल करन दी की योजना की बनाई है क्योंकि जिहड़े मंशे ने वो तो बिल्कुल साफ हो चुके ने तीन पंजाबी ने जिहड़े उन्होंने सर इन्होंने हजे तक पक्का नहीं किया है। तुसी तुहाडा क्वेश्चन दे विच ही जवाब है मेरे हिसाब नाल कि इन्हां दी मानसिकता जिहड़ी इत्थों जाहिर हुंदी है कि पंजाबी नाल वितकरा कर रहे हैं जिहड़े बेचारे 8-8 हज़ार सरकारी फीसां बड़ी मुश्किल नाल यार भरदे ने वह कितों रिश्वतां देणगे नौकरियां हासिल करन दे लई जिहदे विच साडी कोई सुनवाई नहीं साडे पंजाबी नौजवानों की कोई सुनवाई नहीं होगी तो साडी सुनवाई कित्थे होगी मेरा सवाल जी है। सत श्री अकाल जी, हकीकत टीवी पंजाबी देख रहे साडे सारे दर्शकों का स्वागत है, मैं हाँ कासिफ फारूकी। इन्हें दिन पंजाब वक्फ बोर्ड जिहड़ा वो काफ़ी चर्चा दे विच आया होया, चर्चा दे विच इस करके आया होया क्योंकि नाम पंजाब वक्फ बोर्ड पर एक कंडीशन जिहड़ी उन्होंने पंजाब दे लई पंजाबी बच्चों दे लई वक्फ बोर्ड दे विच नौकरी दे लई जो हटाई गई है जो मता पाया गया वो ये सी कि दसवीं दे विचों पंजाबी लाजमी की कंडीशन जिहड़ी वो ख़त्म कर दिती गई है। इस चीज़ नूं लैके पहला अकाली दल, फिर सुखपाल सिंह खहरा और फिर एक समाज सेवी जिहड़ा असी कह सकते उन्हें मुद्दा चक्या एच आर मोफर होने भी इस मामले नूं बड़े प्रमुखता नाल उठा रहे ने मानसा दे विचों। ते हुण इहो आवाज़ जिहड़ी मलेरकोटला दे विचों सामने आई है, साडे नाल नौजवान ने शहजाद जिहड़े कि इस मामले नूं बड़ी गंभीरता नाल और उन्होंने इस मामले नूं कहा है कि यह सरासर पंजाबी बच्चों के नाल धक्का होएगा जेकर पंजाबी लाजमी की कंडीशन है जिहड़ी वो ਖਤਮ ਕਰ ਦਿੱਤੀ ਗਈ। ਸ਼ਹਿਜ਼ਾਦ ਸਾਹਿਬ ਹਕੀਕਤ ਟੀਵੀ ਪੰਜਾਬੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸ਼ੁਕਰੀਆ ਸਰ ਤੁਹਾਡਾ। ਸ਼ਹਿਜ਼ਾਦ ਸਾਹਿਬ ਅੱਜ ਤੁਸੀਂ ਇੱਥੇ ਮੁੱਦਾ ਚੱਕਿਆ ਹੈ ਪੰਜਾਬੀ ਦਾ ਜੀ, ਪਰ ਜੁਨੈਦ ਰਜਾ ਸਾਹਿਬ ਤਾਂ ਇਹ ਕਹਿ ਰਹੇ ਨੇ ਜਿਹੜੇ ਚੇਅਰਮੈਨ ਨੇ ਕਿ ਤੁਸੀਂ ਜਿਹੜਾ ਮੁਸਲਮਾਨਾਂ ਨੂੰ ਵੰਡਣ ਦੀ ਗੱਲ ਕਰਦੇ ਹੋ। ਸਰ ਮੈਨੂੰ ਤਾਂ ਨਹੀਂ ਲੱਗਦਾ ਕਿ ਕਿਤੇ ਵੰਡਣ ਦੀ ਗੱਲ ਹੋ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਜੁਨੈਦ ਰਜਾ ਸਾਹਿਬ ਨੇ ਇਸ ਗੱਲ ਦੀ ਵਜ਼ਾਹਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਪ੍ਰੈਸ ਦੇ ਵਿੱਚ ਬਿਆਨ ਆਏ ਨੇ ਉਹਨਾਂ ਦੇ ਕੁਝ ਦਿਨ ਪਹਿਲਾਂ ਤੋਂ। ਉਹਨਾਂ ਨੇ ਕਿਹਾ ਕਿ ਇਸ ਦੇ ਪਿੱਛੇ ਦੀ ਮਾਨਸਿਕਤਾ ਨੂੰ ਸਮਝਣ ਦੀ ਜ਼ਰੂਰਤ ਹੈ, ਇਹ ਮੁਸਲਮਾਨਾਂ ਨੂੰ ਪੰਜਾਬੀ ਔਰ ਗੈਰ ਪੰਜਾਬੀ ਦੇ ਨਾਮ ਦੇ ਉੱਤੇ ਵੰਡਣ ਦੀ ਸਾਜ਼ਿਸ਼ ਉਹਨਾਂ ਨੇ ਗੱਲ ਕਹੀ ਹੈ, ਲੇਕਿਨ ਮੈਂ ਉਹਨਾਂ ਦੀ ਗੱਲ ਨੂੰ ਉਹਨਾਂ ਤੋਂ ਕੁਐਸਚਨ ਕਰਨਾ ਚਾਹੁੰਦਾ ਕਿ ਕਿਸ ਸੰਦਰਭ ਦੇ ਵਿੱਚ ਉਹ ਇਹ ਗੱਲ ਨੂੰ ਕਹਿ ਰਹੇ ਨੇ, ਕਿਉਂਕਿ ਅਸੀਂ ਪਹਿਲਾਂ ਹੀ ਸੋਚ ਰਹੇ ਹਾਂ ਕਿ ਜਿਹੜਾ ਉਹਨਾਂ ਨੇ ਮਤਾ ਪਾਸ ਕੀਤਾ ਅਸੀਂ ਕਹਿ ਰਹੇ ਹਾਂ ਕਿ ਉਹ ਪੰਜਾਬੀ ਮੁਸਲਮਾਨਾਂ ਦੇ ਹੱਕ ਉੱਤੇ ਡੱਕ ਹੈ, ਅਸੀਂ ਵੰਡਣ ਦੀ ਤਾਂ ਗੱਲ ਨਹੀਂ ਕਰ ਰਹੇ ਕਿਉਂਕਿ ਅਗਰ ਦੂਸਰੀਆਂ ਸਟੇਟਾਂ ਵਿੱਚ ਵਕਫ ਬੋਰਡ ਨਾ ਹੁੰਦੇ ਔਰ ਦੂਸਰੀਆਂ ਸਟੇਟਾਂ ਦੇ ਵਿੱਚ ਵਕਫ ਪ੍ਰਾਪਰਟੀਆਂ ਨਾ ਹੁੰਦੀਆਂ ਉੱਥੇ ਵਕਫ ਬੋਰਡ ਦੇ ਵਿੱਚ ਨੌਕਰੀਆਂ ਨਾ ਹੁੰਦੀਆਂ ਤਾਂ ਅਸੀਂ ਮੰਨ ਸਕਦੇ ਸੀਗੇ ਕਿ ਉੱਥੇ ਦੇ ਮੁਸਲਮਾਨਾਂ ਨੂੰ ਯਾਰ ਨੌਕਰੀਆਂ ਨਹੀਂ ਮਿਲ ਰਹੀਆਂ। ਇਸ ਕਰਕੇ ਪੰਜਾਬ ਦੇ ਵਿੱਚ ਇਕੱਲਾ ਇੱਕੋ ਹੀ ਵਕਫ ਬੋਰਡ ਹੈ, ਉਹਦੇ ਵਿੱਚ ਕਿਸੇ ਵੀ ਸਟੇਟ ਦਾ ਬੰਦਾ ਆ ਕੇ ਨੌਕਰੀ ਹਾਸਲ ਕਰ ਸਕਦਾ। ਅਸੀਂ ਸਿਰਫ ਇੱਥੇ ਜਿਹੜੇ ਲੋਕਲ ਮੁਸਲਿਮ ਨੇ ਅਸੀਂ ਉਹਨਾਂ ਦੇ ਹੱਕ ਦੀ ਵੀ ਗੱਲ ਕਰ ਰਹੇ ਹਾਂ, ਬਕਾਇਦਾ ਤੌਰ 'ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਜਿਹੜੇ 30-30, 35-35 ਸਾਲਾਂ ਤੋਂ ਦੂਸਰੀਆਂ ਸਟੇਟਾਂ ਤੋਂ ਆ ਕੇ ਲੋਕ ਇੱਥੇ ਰਹਿ ਰਹੇ ਨੇ, ਇੱਥੇ ਮੁਸਲਮਾਨ ਵੱਸ ਰਹੇ ਨੇ, ਅਸੀਂ ਉਹਨਾਂ ਦੇ ਹੱਕ ਦੀ ਵੀ ਗੱਲ ਕਰ ਰਹੇ ਹਾਂ। ਮੈਂ ਜੁਨੈਦ ਰਜਾ ਸਾਹਿਬ ਜਿਹੜੀ ਗੱਲ ਜਿਹੜਾ ਉਹਨਾਂ ਨੇ ਮਤਾ ਪਾਸ ਕੀਤਾ ਕਿ ਪੰਜਾਬੀ ਜਿਹੜੇ ਹੈਗੇ ਨੇ ਮੁਸਲਮਾਨ ਜਿਹੜੇ ਵੀ ਇਹਨਾਂ ਪੋਸਟਾਂ ਦੇ 175 ਪੋਸਟਾਂ ਜਿਹੜੀਆਂ 30-35 ਸਾਲਾਂ ਬਾਅਦ ਵਕਫ ਬੋਰਡ ਜਨਾਬ ਕੱਢਣ ਜਾ ਰਿਹਾ, ਉਹਨਾਂ ਪੋਸਟਾਂ ਉੱਤੇ ਜਿਹੜਾ ਉਹਨਾਂ ਨੇ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਵਿੱਚ ਜਿਹੜੀ ਉਹਨਾਂ ਨੇ ਚੇਂਜਸ ਕੀਤੀਆਂ ਨੇ ਉਹ ਕਹਿ ਰਹੇ ਨੇ ਕਿ ਲਾਜ਼ਮੀ ਪੰਜਾਬੀ ਜਿਹੜੀ ਹੈ 10ਵੀਂ ਤੱਕ ਅਗਰ ਨਹੀਂ ਵੀ ਹੋਊਗੀ ਉਹ ਵੀ ਚੱਲ ਜਾਊਗੀ, ਕਿਉਂਕਿ ਉਹ ਇਸ ਦੇ ਲਈ ਇੱਕ ਐਗਜ਼ਾਮਪਲ ਦੇ ਰਹੇ ਨੇ ਅੱਗੇ ਕੋਟ ਕਰ ਰਹੇ ਨੇ ਸਰ ਕਿ ਜਿਹੜੇ ਦੂਸਰੇ ਪੰਜਾਬੀ ਜਿਹੜੇ 20-25 ਸਾਲ ਤੋਂ ਇੱਥੇ ਦੇ ਵਸ਼ਿੰਦੇ ਬਣ ਚੁੱਕੇ ਨੇ ਆ ਕੇ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪੈਨ ਕਾਰਡ, ਉਹਨਾਂ ਦੇ ਵੋਟਰ ਕਾਰਡ ਸਾਰਾ ਪੰਜਾਬ ਦਾ, ਤਾਂ ਉਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਇਹਨਾਂ ਦੇ ਵਿੱਚ ਰਿਕਰੂਟ ਕਰਾਂਗੇ। ਉਹਨਾਂ ਨੇ ਇਸ ਚੀਜ਼ ਨੂੰ ਐਗਜ਼ਾਮਪਲ ਕੋਟ ਕਰਕੇ ਅਖਬਾਰ ਦੇ ਵਿੱਚੋਂ ਬਿਆਨ ਦਿੱਤਾ ਹੈ। ਮੈਂ ਚੇਅਰਮੈਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਚੇਅਰਮੈਨ ਸਾਹਿਬ ਲੋਕਾਂ ਨੂੰ ਜ਼ਿਆਦਾ ਦੇਰ ਤੱਕ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਤੁਹਾਡੇ ਅਕੋਰਡਿੰਗ ਤੁਸੀਂ ਕਹਿ ਰਹੇ ਹੋ ਕਿ 30-35 ਸਾਲਾਂ ਤੋਂ ਦੂਸਰੀਆਂ ਸਟੇਟਾਂ ਤੋਂ ਆ ਕੇ ਲੋਕ ਰਹਿ ਰਹੇ ਨੇ, ਤਾਂ ਮੈਂ ਜਾਣਦਾ ਕਿ ਜਿਹੜੇ 30-35 ਸਾਲ ਤੋਂ ਇੱਥੇ ਰਹਿ ਰਹੇ ਨੇ ਇਹ ਗਰੰਟੀਡ ਹੈ ਕਿ ਉਹਨਾਂ ਦੇ ਬੱਚੇ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਹੀ ਸਿੱਖਿਆ ਪ੍ਰਾਪਤ ਕਰ ਰਹੇ ਹੋਣਗੇ। ਤਾਂ ਚੇਅਰਮੈਨ ਸਾਹਿਬ ਪੰਜਾਬ ਦੇ ਜਿੰਨੇ ਵੀ ਸਕੂਲ ਨੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਦੇ ਵਿੱਚ ਚਾਹੇ ਉਹ CBSE ਪੈਟਰਨ ਦੇ ਸਕੂਲ ਨੇ, ਚਾਹੇ ਉਹ ਪੰਜਾਬ ਐਜੂਕੇਸ਼ਨ ਬੋਰਡ ਦੇ ਅੰਡਰ ਚੱਲਣ ਵਾਲੇ ਸਕੂਲ ਨੇ, ਉਹ ਸਾਰਿਆਂ ਵਿੱਚ ਪੰਜਾਬੀ ਨੂੰ ਐਜ਼ ਏ ਲੈਂਗੁਏਜ ਲਾਜ਼ਮੀ ਵਿਸ਼ੇ ਤੌਰ ਦੇ ਉੱਤੇ ਰੱਖਿਆ ਜਾਂਦਾ, ਔਰ ਜਿਹੜਾ ਵੀ ਉਹਦੇ ਵਿੱਚ 10ਵੀਂ ਦਾ ਐਗਜ਼ਾਮ ਹੁੰਦਾ ਉਹਦੇ ਵਿੱਚ ਪੰਜਾਬੀ ਨੂੰ ਐਜ਼ ਏ ਲੈਂਗੁਏਜ ਦੇ ਤੌਰ ਦੇ ਉੱਤੇ ਉਹ ਪੰਜਾਬੀ ਦਾ ਐਗਜ਼ਾਮ ਉਹਨਾਂ ਨੂੰ ਕਲੀਅਰ ਕਰਨਾ ਹੀ ਪੈਂਦਾ ਆਲਰੇਡੀ ਸਰ। ਇਹ ਮੈਂ ਚੇਅਰਮੈਨ ਸਾਹਿਬ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਉਹ ਬੰਦੇ ਪਹਿਲੇ ਐਲੀਜੀਬਲ ਨੇ, ਅਸੀਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੰਡਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਬਲਕਿ ਜਿਹੜੇ ਇਹ
अपने करीबियों नू एक क्लॉज लिया के जिहड़ा वक्फ दियां जिहड़ियां 175 पोस्टां ने बल्कि जरूरतमंदां नू ना दे के मैं कहना कि यह चेयरमैन साहब ते जिहड़े दूसरे इन्हां दे साथी ने जिन्होंने यह क्लॉज पाया इस दे विच जिहड़ा मता जिहड़ी इन्हां ने अमेंडमेंट की है मैनू तो इन्हां दी नीयत दे विच फर्क नज़र आ रहा है कि कितना कितने अपने करीबियों नू उन्हां पोस्टां उत्ते काबिज़ करना चाहुंदे ने सर। पर शाया साहब एक होर बड़ा मामला क्योंकि जदों मामला उठिया तां एक तों बाद एक जिहड़ियां मामले लगातार सामने आ रहे हैं चाहे वह तरस के आधार पर पिछले सालों के जिहड़ियां पोस्टा पांच पोस्टा तरस के आधार पर भरिया सी उहदे विचों यूपी के रहण वाले जिहड़े मुस्लिम सी असीं नहीं कहिंदे उन्हां दा हक सी पर उन्हां नूं परमानेंट कर दिता गया विद इन तीन महीने के अंदर अंदर, लेकिन उस तों बाद दो तीन जिहड़े तीन जिहड़े उम्मीदवार हैगे ने हजे तक कच्चियां दे विच काम करन लई मजबूर ने, फिर की कहोगे इस मामले ते? सर इन्हां दी मानसिकता जिहड़ी हुण खुल के सामने आई है उही मानसिकता उत्ते दे पहला तो कम करते आ रहे हैं। जिस तरह तुसी कह रहे हो कि पांच पोस्टां इन्हां ने दित्तियां तरस आधार दे उत्ते दित्तियां जिहदे विचों तीन साडे यूपी दे भरा सीगे, दो साडे पंजाबी भरा सीगे, जिहड़े तीन सीगे उहनां नूं टैंपरेरी बेस दे उत्ते इन्हां ने जिहड़ा परमानेंट इन्हां ने पक्का कर दित्ता उस तों टैंपरेरी बेस दे उत्ते रखे गए। तीन महीने इन्हां ने अंडर ट्रेनिंग पीरियड रखे, उह तीन महीनों तों बाद उहनां नूं परमानेंट इन्हां ने जिहड़ी हैगी वक्फ बोर्ड दे विच पोस्टिंग दे दित्ती। और दो जिहड़े पंजाबी ने जां तीन पंजाबी ने जिहड़े उन्होंने सर इन्होंने हजे तक पक्का नहीं किया है। तुसी तुहाडा क्वेश्चन दे विच ही जवाब है मेरे हिसाब नाल कि इन्हां दी मानसिकता जिहड़ी इत्थों जाहिर हुंदी है कि पंजाबी नाल वितकरा कर रहे हैं, तो फिर किस तरीके नाल इहनूं हैंडल करन दी की योजना की बनाई है क्योंकि जिहड़े मनशे ने उह तां बिल्कुल साफ हो चुके ने। वक्फ बोर्ड दे विच असीं देखिए कि जिहड़ा चेयरमैन साहब ने खुद गैर पंजाबी ने, उह सानूं मैं सीएम साहब नूं बड़ी माजरत नाल हाथ जोड़ते हुए बेनती करना चाहुंदा कि सर पंजाब दे विच साढ़े मलेरकोटला दी सरजमीन दे उत्ते और पंजाब दे अलग अलग शहरां विच बहुत दानिशवर मुसलमान लोग मौजूद ने जिहड़े इस बोर्ड की बहुत अच्छे तरीके नाल खिदमत कर सकते ने। तुसीं तां नहीं मैंबरी लैनी? हाँ सर मेरा कोई इरादा नहीं है, लेकिन मैं अलहमदुल्ला अपने नौजवान भरावां दे लई खास तौर पर अपने पंजाबी मुस्लिम नौजवान वीरां दे लई मेरा दर्द है यार। मैं उन्हां नूं देखदा कि वह ग्रैजुएशन पोस्ट ग्रैजुएशन करके अज मंडी दे विच सब्जियां जोख रहे ने, अज वह मंडी दे विच एज ए मुनीम दे तौर दे उत्ते काम कर रहे ने। साडे मुसलमान जिहड़े हैगे ने बद तों बदतर जिंदगी गुजारन दे लई पंजाब दे विच, मलेरकोटला साडी कंडीशन ठीक है फिर भी असी कितना कितने बहुत ज़्यादा संभले हुए हैं मलेरकोटला, लेकिन रैसट ऑफ द पंजाब दे विच साडी कंडीशन इस तरह की नहीं है। मैं मेरे भरा मेरा एक दर्द है, मैं चाहना कि जिहड़े ग्रैजुएशन पोस्ट ग्रैजुएशन करके साडे नौजवान जिहड़े बेचारे 8-8 हज़ार सरकारी फीसां बड़ी मुश्किल नाल यार भरदे ने, वो कित्थों रिश्वतां देणगे नौकरियां हासिल करन दे लई? अगर अज साडा पंजाब वक्फ बोर्ड, मैं चाहना मेरे दिल का दर्द है कि अगर अज उन्हां दी रहनुमाई नहीं करूगा, अज पंजाब वक्फ बोर्ड दे विच उन्हां नूं जिहड़ियां 175 असामियां उत्ते उन्हां नूं नहीं सिलैक्शन उन्हां दी होगी तां फिर कित्थे जाणगे उह? सानूं दूसरा कौन नौकरियां देगा जदों साडा मुसलमानां दा अदारा जिहदे विच साडी कोई सुनवाई नहीं, साडे पंजाबी नौजवानां दी कोई सुनवाई नहीं होगी तां साडी सुनवाई कित्थे होगी? मेरा सवाल है जी। सर तुसीं प्रमोशनां दी भी गल आपणे कीती सी कि प्रमोशनां भी गैर इखलाकी तौर ते दित्तियां गईआं ने घट पढ़े लिखे लोकां नूं, लेकिन जिहड़े मूल तौर ते यूपी दे रहण वाले सी उहनां नूं प्रमोट कीता गया, पंजाबियां दी अणदेखी फिर हो रही है? बिल्कुल अणदेखी हो रही है जी, और जदों तक कोई आवाज़ नहीं उठाऊगा मैं उन्होंने सलाम करदा उन्होंने लोगों को जिहड़े इन्हां दे इस जिहड़ी इन्हां ने गुंडागर्दी वक्फ बोर्ड दे विच मचाई हुई है, खास तौर पर मैं एक गुंडागर्दी कहूँगा जी इहनूं, जो इन्हां ने गुंडागर्दी वक्फ बोर्ड दे विच मचाई है उस दे विरुद्ध आवाज़ उठाने की कोशिश की है, चाहे मानसा तो मेरा भरा HR मोफर है, चाहे अमजद खान मोगा तो है, चाहे पोलीटिकल किसी पार्टी के दलजीत सिंह चीमा जी अकाली दल तो ने, उन्होंने नाल सुखपाल खैरा जी ने जिहड़े ओपोजिशन के लीडर भी रहे हैं पंजाब के भी साढ़े, लखा सिधाना जी ने, आम आदमी पार्टी ने मोहाली विखे प्रैस कॉन्फ्रेंस की है, खैर मलेरकोटला तो कोई नहीं हले उन्होंने सामने आया। फिर ये की मामला मानते हो तुम कि आले दुआले प्रैस कॉन्फ्रेंसा हो रही ने तो साडे सियासी लोग ने जिहड़े साडे सियासी लीडर ने उन्होंने मूँह ते चेपियां लाइया हुई हैं? सर देखो मैं अपने दिल की आवाज़ सुन के मैं अपनी आवाज़ को बुलंद कर रहा, मैं अपने मुसलमान भरावों की आवाज़ को बुलंद करन की कोशिश कर रहा, जदों जागणगे उदों सही, शायद सानूं लगता है कि कितने साडा एक बार नॉक करन दे नाल, दो बार नॉक करन दे नाल, तीन बार नॉक करन दे नाल, बार बार नॉक करन दे नाल शायद कदे दा दरवाजा खुलूगा इंशाअल्लाह ताला, मैं अल्लाह इज़ाज़त तो उम्मीद को इस चीज़ के लिए। सर शाया साहब थोड़े कोल कोई प्लान है कि पोलीटिकल इन्फ्लुएंस चो इहनूं बाहर कढ़िया जाए कि थोड़े कोल है? थोनू नहीं लगता कि SGPC दे आधार दे उत्ते जिहड़ा हुण ओह वेला आ गया पंजाबी लोग जागदे ने, खास करके नौजवान जिहड़े कौम दे ओह जाग चुके ने कि हुण SGPC दे तर्ज दे उत्ते वक्फ बोर्ड दी भी जिहड़ी हरेक ज़िले दे विचों एक मैंबर चुनिया जाए डेमोक्रेटिक तरीके दे नाल? सर मैं तुहाडी गल नाल बिल्कुल सहमत हाँ,
सेंट्रल वक्फ कौंसल ने पहला ही लैटर स्टेट्स नू जारी किए ने, उन्होंने राइट्स दे दते ने कि अगर वो इलैक्शन कराना चाहदियां ने डेमोक्रेटिक वे दे नाल, अगर अपने मैंबरस नू अपने चेयरमैन नू सिलैक्ट करना चाहदियां ने तो कर सकदियां ने। और तुहाडी गल नू मैं होर बड़ा कर रहा कि मैनू लगता कि फरवरी दे विच शायद जिहड़ा करंट चेयरमैन है जिहड़ा टेन्योर है खत्म होने जा रहा है। मैं पंजाब सरकार नू उस तो पहले ही कहना कि इन्हां नू चलदा किया जाए, यह अपने जिहड़े इरादे ने इन्हां दे नेक नहीं हैगे, ਉਹ ਪੰਜਾਬ ਵਕਫ ਬੋਰਡ ਦੇ ਹੱਕ ਦੇ ਉਹ ਤਾਂ ਕਹਿੰਦੇ ਨੇ ਇਸ ਤਾਂ ਖਾਦਿਮ ਆ ਇਸ ਤਾਂ ਨੌਕਰ ਆ। ਸਰ ਖਾਦਿਮਾਂ ਦਾ ਇਹ ਹਾਲ ਹੈ ਕਿ 1.5 ਲੱਖ ਰੁਪਏ ਸੈਲਰੀ ਲੈਂਦੇ ਨੇ ਖਾਦਿਮ, ਔਰ ਅਗਰ ਖਾਦਿਮ ਦੀ ਨਿਗਾਹ ਨਾਲ ਕੋਈ ਇੱਥੇ ਬੰਦਾ ਆਉਂਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਤਰ੍ਹਾਂ ਦੇ ਫੈਸਲੇ ਲੈਂਦਾ ਹੋਊਗਾ। ਪੰਜਾਬ ਦੇ ਵਿੱਚ ਇਦਾਂ ਦੇ ਲੋਕ ਹੈਗੇ ਨੇ ਜਿਹੜੇ ਉਸ ਕੁਰਸੀ ਤੇ ਬਹਿ ਕੇ ਬਗੈਰ ਤਨਖਾਹ ਤੋਂ ਕੰਮ ਕਰ ਸਕਦੇ ਨੇ। ਸਰ ਪੰਜਾਬ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚੋਂ ਪੰਜਾਬ ਦੇ ਅਲੱਗ ਅਲੱਗ ਖਿੱਤਿਆਂ ਦੇ ਵਿੱਚੋਂ ਜਿਹੜੇ ਸਾਡੇ ਜਮਾਤੀ ਲੈਵਲ ਦੇ ਉੱਤੇ ਲੋਕ ਕੰਮ ਕਰ ਰਹੇ ਨੇ, ਬਹੁਤ ਦਾਨਿਸ਼ਵਰ ਲੋਕ ਨੇ, ਸਾਡੇ ਅਲੱਗ ਅਲੱਗ ਮਸਜਿਦਾਂ ਦੀਆਂ ਕਮੇਟੀਆਂ ਦੇ ਪ੍ਰਧਾਨ ਨੇ, ਜਿੱਥੇ ਅੱਜ ਮਲੇਰਕੋਟਲਾ ਵਿੱਚ ਤਾਂ ਇੰਨੀ ਕੁ ਰਹਿਨੁਮਾਈ ਹੈਗੀ ਹੈ ਕਿ ਮਸਜਿਦਾਂ ਜ਼ਿਆਦਾ ਨੇ, ਲੋਕ ਕਰ ਸਕਦੇ ਨੇ ਇੱਥੇ ਆਸਾਨੀ ਨਾਲ। ਜਿੱਥੇ ਸਾਨੂੰ ਪੰਜਾਬ ਦੇ ਖਿੱਤਿਆਂ ਵਿੱਚ ਜਿੱਥੇ ਅਜ਼ਾਨਾਂ ਦੀਆਂ ਆਵਾਜ਼ਾਂ ਸੁਣਨ ਦੇ ਲਈ ਸਾਨੂੰ ਤਰਸਣਾ ਪੈਂਦਾ ਸੀਗਾ, ਅੱਜ ਸਾਡੇ ਸਟੂਡੈਂਟ ਜਿਹੜੇ ਮੁੰਡੇ ਸਾਡੇ ਪੜ੍ਹ ਲਿਖ ਕੇ ਅੱਛੇ ਹੋ ਗਏ, ਉਹ ਆਪਣੇ ਦੀਨ ਦੀ ਬਹੁਤ ਅੱਛੇ ਤਰੀਕੇ ਨਾਲ ਖਿਦਮਤ ਕਰ ਰਹੇ ਨੇ, ਉਹ ਵਿਦਆਊਟ ਸੈਲਰੀ ਕਰ ਰਹੇ ਨੇ। ਔਰ ਮੈਨੂੰ ਉਮੀਦ ਹੈ ਕਿ ਅਗਰ ਉਹ ਜਿਹੇ ਨੌਜਵਾਨ ਭਰਾਵਾਂ ਨੂੰ ਮੌਕਾ ਦਿੱਤਾ ਜਾਊਗਾ ਤਾਂ ਇਨਸ਼ਾਅੱਲਾ ਤਾਲਾ ਜਿਹੜਾ ਗਰੀਬਾਂ ਯਤੀਮਾਂ ਮਸਕੀਨਾਂ ਦਾ ਅਦਾਰਾ ਹੈ ਯਾਰ, ਜਿਹਦੇ ਵਿੱਚ ਜ਼ਕਾਤ ਦਾ ਔਰ ਸਦਕਾਤ ਦਾ ਪੈਸਾ, ਉੱਥੋਂ ਸੈਲਰੀ ਲੈਣ ਦਾ ਤਾਂ ਕੋਈ ਸਵਾਲ ਹੀ ਨਹੀਂ ਉੱਠਦਾ। ਅਸੀਂ ਪਹਿਲੇ ਪਹਿਲ ਦੇ ਤੌਰ 'ਤੇ ਗੱਲ ਕਹਿਣੇ ਹਾਂ ਕਿ ਆਉਣ ਖਿਦਮਤ ਕਰਨ ਵਾਲੇ ਲੋਕ ਅੱਗੇ ਆਉਣੇ ਚਾਹੀਦੇ ਨੇ। ਤੁਸੀਂ ਤਾਂ ਕਹਿ ਰਹੇ ਹੋ ਕਿ ਨੌਜਵਾਨ ਆਉਣਗੇ, ਪਰ ਜੁਨੈਦ ਰਜ਼ਾ ਸਾਹਿਬ ਅਤੇ ਉਹਨਾਂ ਦੀ ਟੀਮ ਤਾਂ ਮੰਨਦੀ ਹੈ ਕਿ ਟੈਲੈਂਟ ਹੀ ਹੈ ਨਹੀਂ ਪੰਜਾਬ 'ਚ, ਨੌਜਵਾਨ ਅਸੀਂ ਭਰਤੀ ਕਿੱਥੋਂ ਕਰੀਏ, ਅਸੀਂ ਟੈਲੈਂਟ ਲੈ ਕੇ ਆਉਣਾ। ਕਾਸ਼ਿਫ ਸਾਹਿਬ ਮੈਨੂੰ ਨਹੀਂ ਸਮਝ ਆ ਰਿਹਾ ਕਿ ਜੁਨੈਦ ਰਜ਼ਾ ਸਾਹਿਬ ਕੋਲ ਕੀ ਕ੍ਰਾਈਟੇਰੀਆ ਜਾਂ ਉਹਨਾਂ ਨੇ ਕਿੱਥੇ ਟੈਸਟ ਰੱਖਿਆ ਸੀਗਾ ਜਿਹੜਾ ਉਹਨਾਂ ਨੇ ਪੰਜਾਬੀ ਨੌਜਵਾਨਾਂ ਦੀ ਰਿਕਰੂਟਮੈਂਟ ਕਰਨ ਤੋਂ ਪਹਿਲਾਂ ਇਸ ਤਰ੍ਹਾਂ ਦੇ ਬਿਆਨ ਦਾਗਣੇ ਸ਼ੁਰੂ ਕਰਤੇ, ਜਾਂ ਉਹ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕਿਤੇ ਕੋਈ ਟੈਸਟ ਪਰਫਾਰਮੈਂਸ ਕਰਵਾਈ ਹੈ ਪੰਜਾਬੀ ਨੌਜਵਾਨਾਂ ਦੀ ਕਿ ਯਾਰ ਮੇਰੇ ਜਿਹੜਾ ਮੋਹਰ ਤਾਂ ਲਾਤੀ ਉਹਨਾਂ ਨੇ, ਉਹਨਾਂ ਦੇ ਮੋਹਰ ਲਾਉਣ ਨਾਲ ਫਰਕ ਨਹੀਂ ਪੈਂਦਾ। ਹਾਲੇ ਵੀ ਪੰਜਾਬ ਸਰਕਾਰ ਨੂੰ ਅਸੀਂ ਸੁਪਰੀਮ ਅਥਾਰਟੀ ਮੰਨਦੇ ਹਾਂ ਇਸ ਚੀਜ਼ ਦੇ ਵਿੱਚ। ਮੈਂ CM ਪੰਜਾਬ ਤੋਂ ਇਸ ਚੀਜ਼ ਦੇ ਲਈ ਉਮੀਦਗੋ ਹੈ ਕਿ ਉਹ ਇਨਸ਼ਾਅੱਲਾ ਤਾਲਾ, ਮੈਨੂੰ ਅੱਲਾ ਇਜ਼ਾਦ ਤੋਂ ਇਸ ਚੀਜ਼ ਦੀ ਉਮੀਦ ਹੈ, ਔਰ CM ਪੰਜਾਬ ਤੋਂ ਮੈਨੂੰ ਇਸ ਚੀਜ਼ ਦੀ ਉਮੀਦ ਹੈ ਕਿ ਪੰਜਾਬੀਆਂ ਦੀ ਆਵਾਜ਼ ਜ਼ਰੂਰ ਸੁਣੀ ਜਾਊਗੀ, ਔਰ ਇਹਨਾਂ ਦੀ ਡਿਕਟੇਟਰਸ਼ਿਪ ਜਿਹੜੀ ਇਹ ਵਕਫ ਬੋਰਡ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਕਾਮਯਾਬ ਨਹੀਂ ਹੁੰਦੇ। ਤੁਸੀਂ ਇੱਕ ਦੋ ਸ਼ਿਕਾਇਤਾਂ ਪਹਿਲਾਂ ਵੀ ਕੀਤੀਆਂ ਨੇ, ਕੋਈ ਰਿਸਪੌਂਸ ਤੁਹਾਨੂੰ ਮਿਲਿਆ ਉਹਦਾ? ਸਰ ਅਸੀਂ ਹਜੇ ਤੱਕ ਇਹਨਾਂ ਨੂੰ ਹੀ ਸ਼ਿਕਾਇਤਾਂ ਕੀਤੀਆਂ ਨੇ, ਮੌਜੂਦਾ ਚੇਅਰਮੈਨ ਨੂੰ ਹੀ ਅਸੀਂ ਮਿਲੇ ਸੀ ਇੱਕ ਰੋਪੜ ਦੀ ਪ੍ਰੋਪਰਟੀ ਦੇ ਸੰਬੰਧ ਦੇ ਵਿੱਚ, 15 ਮਈ 2018 ਨੂੰ ਅਸੀਂ ਇਹਨਾਂ ਨੂੰ ਅਪਰੋਚ ਕੀਤਾ ਸੀਗਾ। ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਜੀ ਇਹਦੇ ਜਿਹੜਾ ਰਿਕਾਰਡ ਹੈ ਵਕਫ ਬੋਰਡ ਦਾ, ਇਹਨੂੰ ਇੱਕ ਵੈਬਸਾਈਟ ਡਿਜ਼ਾਈਨ ਕਰਕੇ ਇਹਨੂੰ ਔਨਲਾਈਨ ਤੁਸੀਂ ਪੂਰੇ ਰਿਕਾਰਡ ਨੂੰ ਚੜਾਓ, ਇਹਦੀਆਂ ਪ੍ਰੋਪਰਟੀਆਂ, ਇਹਦੀ ਇਨਕਮ, ਇਹਦੇ ਐਕਸਪੈਂਸਿਸ, ਤਾਂ ਕਿ ਅੱਜ ਐਂਡਰਾਇਡ ਫੋਨ ਦਾ ਜ਼ਮਾਨਾ, ਅੱਜ ਸਮਾਰਟਫੋਨ ਦਾ ਜ਼ਮਾਨਾ, ਅੱਜ ਔਨਲਾਈਨ ਯੁੱਗ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਹਰ ਮੁਸਲਮਾਨ, ਚਾਹੇ ਉਹ ਕਿਸੇ ਵੀ ਜਗ੍ਹਾ ਉੱਤੇ ਰਹਿੰਦਾ, ਚਾਹੇ ਪੰਜਾਬ ਦੀ ਕਿਸੇ ਬਾਰਡਰ ਸਟੇਟ ਦੇ ਵਿੱਚ ਵੀ ਉਹ ਰਹਿ ਰਿਹਾ, ਤੁਸੀਂ ਇਹ ਚਾਹੁੰਦੇ ਹੋ ਕਿ ਜਿਸ ਤਰੀਕੇ ਨਾਲ ਮਲੇਰਕੋਟਲਾ ਦੇ ਵਿੱਚ ਮਸਜਿਦਾਂ ਦਾ ਹਿਸਾਬ ਮਹੀਨੇਵਾਰ ਕੰਧਾਂ 'ਤੇ ਚਿਪਕਾਇਆ ਜਾਂਦਾ, ਵਕਫ ਬੋਰਡ ਦਾ ਕਿਉਂ ਨਹੀਂ ਚਿਪਕਾਇਆ ਜਾਂਦਾ? ਸਰ ਮੈਂ ਵਕਫ ਬੋਰਡ ਦਾ ਕੰਧਾਂ 'ਤੇ ਚਿਪਕਾਉਣ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਅੱਜ ਗੈਜੇਟਸ ਦਾ ਜ਼ਮਾਨਾ ਯਾਰ, ਅੱਜ ਤੁਸੀਂ ਇੱਕ ਮਹੀਨੇ ਬਾਅਦ ਅਪਡੇਟ ਕਰੋ, ਅੱਜ ਪਟਵਾਰਖਾਨੇ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਕਿੱਡਾ ਬੜਾ ਰਿਕਾਰਡ ਆ ਔਨਲਾਈਨ ਹੋ ਗਿਆ ਯਾਰ, ਅੱਜ ਸਾਡੇ ਸੇਵਾ ਕੇਂਦਰਾਂ ਵਿੱਚ ਕੀ ਕੁਛ ਔਨਲਾਈਨ ਚੱਲ ਰਿਹਾ। ਇਹ ਤਾਂ ਫਿਰ ਇੱਕ ਵਕਫ ਬੋਰਡ ਹੈ, ਇੱਕ ਅਦਾਰੇ ਨੂੰ ਔਨਲਾਈਨ ਕਰਨ ਦੇ ਲਈ ਗੱਲ ਕਰ ਰਿਹਾ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ, ਕੋਈ ਵੀ ਦੇਖ ਸਕਦਾ। ਪੰਜਾਬ ਦਾ ਹਰ ਮੁਸਲਮਾਨ, ਮੈਨੂੰ ਵੀ ਹੱਕ ਹੈ ਕਿ ਮੇਰੇ ਅਦਾਰੇ ਉੱਤੇ ਕਿਹੜੇ ਕਿਹੜੇ ਐਕਸਪੈਂਸਿਸ ਐਕਸਟਰਾ ਪਏ ਜਾ ਰਹੇ ਨੇ, ਮੇਰੇ ਅਦਾਰੇ ਜੋ ਪੈਨਸ਼ਨਾਂ ਦੀ ਕਿੱਥੇ ਦੁਰਵਰਤੋਂ ਹੋ ਰਹੀ ਹੈ, ਮੇਰੇ ਅਦਾਰੇ ਦਾ ਜਿਹੜਾ 88 ਲੱਖ ਰੁਪਏ ਦੇ ਚੈੱਕ ਜਾਲੀ ਨਾਮਾਂ ਦੇ ਉੱਤੇ ਕਢਾਏ ਜਾ ਰਹੇ ਨੇ, ਉਹਦੀ ਜਾਂਚ ਚੱਲ ਵੀ ਰਹੀ ਹੈ, ਨਹੀਂ ਚੱਲ ਰਹੀ, ਉਹ ਪੈਸਾ ਵਾਪਸ ਆਇਆ ਨਹੀਂ ਆਇਆ ਹੈ? ਇੱਥੇ ਤਾਂ ਅਸਿਸਟੈਂਟ ਲੈਣ ਵਾਸਤੇ ਵੀ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ ਕਿ ਜਿਹੜੇ ਚੇਅਰਮੈਨ ਨੇ ਜਾਂ ਹੋਰ ਅਧਿਕਾਰੀ ਨੇ ਉਹ ਆਪਣੇ ਅਸਿਸਟੈਂਟ ਘਰਾਂ ਦੇ ਵਿੱਚ ਲੈਣ ਵਾਸਤੇ ਹੀ ਗੱਲ ਕਰ ਰਹੇ ਨੇ। ਮੈਂ ਤੁਹਾਡੀ ਗੱਲ ਨੂੰ ਇਹ ਗੱਲ ਕਹਿ ਕੇ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਮੈਂ ਕਹਿਣਾ ਯੰਗ ਬਲੱਡ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ, ਜਿਹੜੇ ਆਪਣੀ ਜ਼ਿੰਦਗੀ ਦੇ ਰਿਟਾਇਰਮੈਂਟ ਦੇ ਵਰਿਆਂ ਤੋਂ ਵੀ ਉੱਪਰ ਹੋ ਚੁੱਕੇ ਨੇ, ਉਹਨਾਂ ਨੇ ਪੋਸਟਾਂ 'ਤੇ ਨਹੀਂ ਲਾਉਣਾ ਚਾਹੀਦਾ, ਉਹਨਾਂ ਨੂੰ ਅਸਿਸਟੈਂਟਾਂ ਦੀ ਜ਼ਰੂਰਤ ਪਊਗੀ, ਉਹਨਾਂ ਨੂੰ ਪਊਗੀ ਕਿਉਂਕਿ ਉਹਨਾਂ ਨੇ ਉੱਠ ਕੇ ਜਾਣੇ ਨਹੀਂ ਯਾਰ, ਕਿਤੇ ਕੰਮ ਹੀ ਨਹੀਂ ਕਰਨਾ। ਮੈਂ ਕਹਿੰਦਾ ਫੀਲਡ ਵਰਕ ਕਰਨ ਵਾਲੇ ਨੌਜਵਾਨਾਂ ਨੂੰ, ਜਿਹੜੇ ਫੀਲਡ ਦੇ ਵਿੱਚ ਜਾ ਕੇ ਦੇਖ ਸਕਣ, ਉਹਨਾਂ ਨੌਜਵਾਨਾਂ ਨੂੰ ਮੈਂਬਰਸ ਔਰ ਚੇਅਰਮੈਨ ਦੇ ਅਹੁਦੇ ਦੇ ਉੱਤੇ ਦੇਣਾ ਚਾਹੀਦਾ। ਮੇਰੀ ਇਹ ਡਿਮਾਂਡ ਹੈ ਜੀ ਸਰਕਾਰ ਤੋਂ। ਬਹੁਤ ਬਹੁਤ ਸ਼ੁਕਰੀਆ ਜੀ ਸ਼ਹਿਜ਼ਾਦ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਮੁਹੰਮਦ ਸ਼ਹਿਜ਼ਾਦ ਹੁਸੈਨ, ਜਿਨ੍ਹਾਂ ਨੇ ਸਾਫ਼ ਸਾਫ਼ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬੀ ਲਾਜ਼ਮੀ ਵਾਲੀ ਜਿਹੜੀ ਸ਼ਰਤ ਹੈ ਜਾਂ ਹੋਰ ਜਿਹੜੀਆਂ ਕਥਿਤ ਘੁਟਾਲੇ ਦੀਆਂ ਗੱਲਾਂ ਵਕਫ ਬੋਰਡ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਉਸ ਨੂੰ ਦੂਰ ਨਾ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਵਫਦ ਹੈ ਜਿਹੜਾ ਉਹ CM ਕੈਪਟਨ ਅਮਰਿੰਦਰ ਸਿੰਘ ਨੂੰ ਮਿਲੇਗਾ, ਔਰ ਸਾਰੀ ਜਿਹੜੇ ਹਾਲਾਤ ਨੇ ਵਕਫ ਬੋਰਡ ਦੇ ਔਰ ਮੁਸਲਮਾਨਾਂ ਦੇ ਵਕਫ ਬੋਰਡ ਕਰਕੇ ਜਿਹੜੇ ਬਣੇ ਹੋਏ ਨੇ ਉਸ ਦੇ ਬਾਬਤ ਜਾਣਕਾਰੀ ਦੇ ਕੇ ਇਨਸਾਫ਼ ਦੀ ਗੁਹਾਰ ਲਗਾਏਗਾ। ਕਾਸਿਫ ਫਾਰੂਕੀ, ਹਕੀਕਤ TV ਪੰਜਾਬੀ, ਮਲੇਰਕੋਟਲਾ।